बिस्मिल्लाहिर्रहमानिर्रहीम। अस्सलामुअलैकुम। वेख रहे हो तुसीं अपना सुरखियां चैनल ते मैं तुहाडा मेज़बान ते शान भरावां ते रोजाना की नवी तो नवी ते अच्छी तो अच्छी वीडियो लैके हाजिर होवी ते उम्मीद करना इंशाअल्लाह भरावां नूं वीडियो पसंद आउंदी है। वीडियो नूं लाइक भी कर दिओ, वीडियो नूं शेयर भी कर दिओ। सब तो पहला अपने चैनल नूं करना सबसक्राइब ते बैल आइकन का बटन जिहड़ा है जरूर दबा लेना ताकि साडी आवण वाली नवी तो नवी वीडियो जिहड़ी है भरावां तक आसानी पहुंच सके। वीडियो जिहड़ी बनाउण लग्गिया वीडियो इस तरह है भाई नसीर अहमद दी वीडियो लंगड़ियाल आए दी अगे भी तुसीं वीडियो इहनां दी वेखदे पिओ। वीडियो दा एड्रैस है जी जिला गुजरात है तहसील खारियां ते पिंड जिहड़ा इहनां दा लंगड़ियाल है लग्गे चन इहनां दी इस तरह किसे भी भराव ना होवे गुजरात तो निकल के आ जाना वाया जिहड़ा दौलता नगर तो अगे कोटला ते कोटले दे नाल ही जिहड़ा ना जोड़वा इहनां दा पिंड है लंगड़ियाल। दूसरी इहनां दी लोकेशन इस तरह कि अगर किसे भरा पिंडी वाली साइड तो आना होना आ जाना खारिये बिस्मिल्ला चौक से तो बिस्मिल्ला चौक तो आ जाना कल्याणे कल्याणे तो जो रोड निकलता ना कोटले वाला उस रोड के उत्ते आ जाना कोटले तो पहला जोड़ा ना इन्हों का पिंड आएगा लंगड़ियाल। यही लोकेशन ने बाकी डंगर की वो सारी असं भाई नसीर ना करा दे झोटियां लगनिया ने वीडियो के दो जिन्हों चो एक जी दूजन है एक जी पहलन है झोटियां भी एडिया ने अगली गलबात जी जे जे भरा पसंद आवे नंबर जरा स्क्रीन लग जाना रबता करके अपना सौदा जरा जो फाइनल कर लेना तो बारह हफ्ता तारीख भी बनती है 30 जुलाई 2022। बाकी वीडियो करने जी शुरू। अस्सलाम वालेकुम जी। वालेकुम सलाम भाई जिशान क्या हाल है? अल्लाह पाक का शुक्र है भाई नसीर तुसी सुनाओ जी। अल्हम्दुलिल्लाह हर तरह की खैरियत सब ठीक ठाक जी। भाई नसीर झोटियां ते कुरबानी दे सीजन पहला भी लगदियां रहियां ने वीडियो दे विच फिर उहदे दौरान कुरबानी दा जिहड़ा सीजन आया उहदी बच्चियां दी वीडियो भरावां तक लगदी रही। बिल्कुल ठीक है। लेकिन फिर अज दोबारा जिहड़ा ना अपनी उसे रूटीन ते झोटियां दो ही लैंदियां जे ਝੋਟੀਆਂ ਭਾਈ ਜਿਸ਼ਾਨ ਦੋ ਹੀ ਲਿਆਂਦੀਆਂ ਨੇ ਅਸਲ ਹੈ ਕੋਈ ਮਾਲ ਸ਼ਾਰਟ ਵੀ ਹੈ ਤੇ ਤੇਜ਼ੀ ਵੀ ਹੈ ਠੀਕ ਹੈ ਤੁਹਾਨੂੰ ਵੀ ਪਤਾ ਸਾਰੇ ਭਰਾ ਵੀ ਜਾਣਦੇ ਨੇ ਇਸ ਕੰਮ ਨੂੰ ਤਾਂ ਫਿਰ ਦਿਲ ਹੀ ਹੁੰਦਾ ਸੁਥਰਾ ਜਾਨਵਰ ਹੋਵੇ ਇੱਕ ਦੋ ਵੀ ਹੋਵੇ ਚਲੋ ਸੁਥਰਾ ਹੋਵੇ ਠੀਕ ਹੈ ਤੇ ਦੋ ਹੀ ਝੋਟੀਆਂ ਲਿਆਂਦੀਆਂ ਨੇ ਲਿਆਂਦੀਆਂ ਵੀ ਉਧਰੋਂ ਜੂ ਚੂ ਜਾ ਕੇ ਨੇ ਠੀਕ ਹੈ ਅੱਗੇ ਮੈਂ ਇਧਰੋਂ ਮਾਲ ਲੈਣਾ ਵੀਡੀਓ ਚ ਵੀ ਮੈਂ ਦੱਸਿਆ ਕਿ ਇੱਥੋਂ ਹੀ ਲਈਦਾ ਇਸ ਵਾਰੀ ਮੈਂ ਉਧਰੋਂ ਲਿਆਂਦਾ ਐਵੇਂ ਗਲਤ ਬਿਆਨੀ ਨਹੀਂ ਕਰਨੀ ਜੀ ਬਿਲਕੁਲ ਪਹਿਲਾਂ ਜਦੋਂ ਇਧਰੋਂ ਲੈਂਦੇ ਆ ਵੀਡੀਓ ਦੇ ਵਿੱਚ ਵਜ਼ਾਹਤ ਕੀਤੀ ਕਿ ਮੈਂ ਤੋਂ ਫੇਰ ਟੁਰ ਕੇ ਪਿੰਡਾਂ ਦੇ ਵਿੱਚੋਂ ਜਿਹੜਾ ਹੈ ਨਾ ਉਹ ਮਾਲ ਲੈਣਾ ਲੇਕਿਨ ਇਹ ਝੋਟੀਆਂ ਦੇ ਭਰਾਵਾਂ ਨੇ ਵੇਖਣੀ ਹੈ ਨਸਲ ਵੀ ਤੇ ਜੂ ਵੀ ਬਿਲਕੁਲ ਉਹ ਭਰਾ ਜਿਹੜੇ ਵੀਡੀਓ ਵੇਖਦੇ ਨੇ ਸਾਡੇ ਨਾਲ ਚੋਖੇ ਸਿਆਣੇ ਨੇ ਕਿਉਂਕਿ ਉਹ ਸਮਝਦੇ ਨੇ ਜਾ ਜਾ ਮਾਲ ਨੂੰ ਵੀ ਮੁੱਲ ਨੂੰ ਵੀ ਔਰ ਮਾਲ ਦੀ ਨਸਲ ਨੂੰ ਵੀ ਬਿਲਕੁਲ ਇੱਕ ਦੂਜੇ ਨੇ सारे दुआ करो जी बिमारी जानवर आई है खत्म हो जाए बड़े किसान भरा साडे ने नुकसान बड़ा हुंदा पिया बंदियां दा अल्लाह पाक ओहदे तों महफूज करे जानवरां नूं उस तों बाद सलाब आए आ सारा अल्लाह पाक अपनियां करम करे साडे ते साडे ते और अल्लाह पाक सारेयां नु अपनी हुज़ूमां च रखे जिथे जिथे भी भरा है ते सारेयां वास्ते दुआ करनी है कि अल्लाह पाक दी ज़ात कबूल करन वाली किस वक्त किहड़े हाल च किसे भरा दी अल्लाह पाक सुन ले चलो आ जिहड़ियां मुसीबतां दो तरह बणियां ने साडे मुल्क ते वी सारे हालात जो भी ने अल्लाह पाक दी रहम करे जी अपना करम करे करम करे लो जी खोलो जी नंबर जिहड़ी है ना इक झोटी नसीर दा माल वेख के ना शौक पूरा होवे ते दाद जिहड़ी है ना वो जरूर दे सकनी है लैणे देणे नसीब ने लैणे मुकद्दर होने भाई निशान मैं पहला भी दस्या है कि वीडियो चलो लवाई दी है जरूर एक शौक भी है अपना चलो भरावां तक चीज पुजे जी बिल्कुल जानवरां दा लैण देण दुनिया ते हुंदा पिया कि रोज हुंदा है असीं भी करने आ बिल्कुल मैं चीज अज दिन तक माड़ी वीडियो च तां नहीं लवाई चलो भरावां ने दूरों आउणा हुंदा है आंड ना आवे किसे नूं चीज कोई लै जे ते किसे नूं दस्से जा कि फलाणे बंदे कोई शै लैंदी है दो तीन ही लगणियां ने लेकिन शौकिया शौकिया लगणियां शौकिया जिहड़ा ने झोटियां शौकीन वो लगणियां ने फिर नंबर एक पहलन जड़ी है ना पहलन जो डी है रंगियां जानवर ने
ਪਸ਼ਮ ਜਿਹੜੀ ਫਿਰ ਝੋਟੀ ਨੂੰ ਜਿਹੜਾ ਅੱਲਾ ਪਾਕ ਨੇ ਥਣ ਲਾ ਛੜੇ ਆ ਨਾ ਥਣ ਭਾਈ ਨਿਸ਼ਾਨ ਐਡਾ ਕੋਈ ਮੱਝਾਂ ਨੂੰ ਵੀ ਨਹੀਂ ਲੱਗਿਆ ਹੁੰਦਾ ਹੈ ਮੋਟੇ ਮੋਟੇ ਥਣ ਤੇ ਦੋਰਾ ਤੇ ਪਹਿਲਣ ਨੂੰ ਪਹਿਲਣ ਨੂੰ ਚੋਗੀ ਮੂਹੇ ਜੋ ਆਈਏ ਕੋਈ ਚੀਕ ਵਾਲਾ ਦੰਦ ਵੀ ਨਹੀਂ ਕੱਢੇ ਆ ਪਸਮ ਕੇ ਕਿੱਲਾ ਠੋਕਦੀ ਹੈ ਕਿੱਲਾ ਠੋਕ ਸਕਦੀ ਹੈ ਇੱਥੇ ਜਿਹੜਾ ਇੱਥੇ ਹੀ ਲਾ ਜਿਹੜਾ ਇੱਕ ਲਾ ਹੋਵੇਗਾ 16 ਨੇ ਦਾ ਲਾ ਹੋਵੇ ਠੀਕ ਹੈ ਜਿਸ ਤਰ੍ਹਾਂ ਥਣੇ ਇੱਥੇ ਇੰਜੀ ਇੰਜੀ ਚੁਆਈ ਹੈ ਜਾ ਥੜਾ ਨਾਲ ਜੋਖਾ ਮਜ਼ਾ ਚੁਆਈ ਦੇਗੀ ਠੀਕ ਹੈ ਜਿਹੜਾ ਵੀ ਭਰਾਪ ਹੋਵੇਗਾ ਝੋਟੀ ਜਿਹੜਾ ਮੇਰਾ ਦਾਦਾ ਕੋਈ ਦਿਹਾੜੇ 14-15 ਹੋ ਗਏ ਬੱਚਾ ਕੇ ਝੋਟੀ ਦੇ ਮਗਰ ਕੱਟੇ ਭਾਈ ਜਾਨ ਦੋਵਾਂ ਮਗਰ ਕੱਟੇ ਹੀ ਨੇ ਦੋਵਾਂ ਮਗਰ ਕੱਟੇ ਬੱਚਾ ਛੱਡ ਕੇ ਥਾਪੜਾ ਮਾਰ ਕੇ ਜਿੰਜ ਮਰਜ਼ੀ ਚ ਹੋ ਥੱਲੇ ਬਹਿ ਜਾਣਾ ਕਿੰਨਾ ਕੁ ਦੂਰ ਛੁਦਿਆ ਫਿਰ ਝੋਟੀ ਦੁੱਧ ਇਹ ਸਫ਼ਰ ਦੀ ਬੰਦਾ ਭਰਾਵਾਂ ਨੂੰ ਵੀ ਲੱਭ ਜਾਣ ਦੀ 12 ਲਏ ਤੇ ਦੁੱਧ ਇਹ ਵੀ ਝੋਟੀ ਕੋ ਸਾਰਾ ਜਿਹੜਾ 11.5-12 ਕਿਲੋ ਅਸੀਂ 11 ਕਿਲੋ ਹੀ ਦੱਸਣਾ ਇਸ ਟਾਈਮ ਸਾਰਾ ਦੁੱਧ ਜਿਹੜਾ 11-12 ਕਿਲੋ ਹੈ ਅਸੀਂ 11 ਹੀ ਦੱਸਾਂ ਲੇਕਿਨ ਤਸੱਲੀ ਜਿਹੜੀ ਹੈ ਨਾ 11 ਦੀ 11 ਕਿਲੋਆਂ ਦੀ ਦੇਣੀ ਹੈ ਕੋਈ ਵੀ ਭਰਾ ਜਿੱਥੋਂ ਵੀ ਆਵੇ ਨਾ ਆ ਕੇ ਆਪਣੀ ਚੋ ਕੇ ਤਸੱਲੀ ਕਰੇ ਦੂਸਰਾ ਗੱਲ ਭਾਈ ਸਾਰੇ ਇਹ ਨਹੀਂ ਆਣਾ ਕਿ 14 ਦੇਗੀ 15 ਦੇਗੀ ਜੋ ਦੇਗੀ ਅਗਲਿਆਂ ਦਾ ਮੁਕੱਦਰ ਦੇ ਉਹ ਨਸੀਬ ਹੈ ਜਾ ਅਸੀਂ ਉਹ ਕੋਨੀ ਵਾਲਾ ਬਣੇ ਜੋ ਮੌਜੂਦਾ ਹੈ ਉਹ ਦੱਸਣਾ ਹੈ ਨਸਲਦਾਦ ਭਰਾਵਾਂ ਦੇਖ ਲੈਣੀ ਹੈ ਜੇ ਉਹਨਾਂ ਨੂੰ ਸਮਝ ਆਈ ਤੇ ਝੋਟੀ ਦੁੱਧ ਦੇਣ ਵਾਲੀ ਹੈ ਇਨਸ਼ਾਅੱਲਾ ਜੀ ਇਹ ਭਰਾ ਵੀ ਸਮਝਦੇ ਨੇ ਸਮਝਦੇ ਨੇ ਜਿਹੜੀ ਝੋਟੀ ਦੀ ਨਸਲ ਹੈ ਨਾ ਬਿਲਕੁਲ ਜਾਂ ਜਿਹੜੀ ਜਗ੍ਹਾ ਜਾਂ ਜਿਹੜਾ ਥਣ ਲੱਗੇ ਆ ਜਾ ਜਾ ਠੀਕ ਹੈ ਉਹ ਕੋ ਭਰਾਵਾਂ ਨੇ ਆਪ ਵੇਖ ਲੈਣਾ ਲੋਕੇ ਬਿਸਮਿਲਲਾ ਪੜੋ ਜੇ ਨੰਬਰ 1 ਝੋਟੀ ਜਿਹੜੀ ਇਹ ਸ਼ੁਕੀਨ ਕਿਸੇ ਭਰਾ ਨੂੰ ਪਸੰਦ ਆਵੇ ਭਾਈ ਨਸੀਰ ਸਾਰੇ ਮੁੱਲ ਛੱਡ ਕੇ ਭਾਈ ਨਿਸ਼ਾਨ ਮੁੱਲ ਲਾਈਏ ਫਿਰ ਤੇ 3.5 ਲੱਖ ਠੀਕ ਹੈ ਤੇ ਜੇ ਭਾਈ ਨਸੀਰ ਇੱਕ ਗੱਲ ਤੁਹਾਡੀ ਟੋਕੜ ਹੁੰਦੀ ਹੈ ਤੁਸਾਂ ਦੇ ਲੈਣ ਦੀ ਹੈ ਬਿਲਕੁਲ ਜਿੰਨੇ ਦੀ ਲੈਣ ਦੀ ਹੈ ਤੁਹਾਨੂੰ ਪਤਾ ਹੈ ਜਾਂ ਅੱਲਾਹ ਤਾਲਾ ਦੀ ਜ਼ਾਤ ਨੂੰ ਪਤਾ ਜਾਂ ਮਾਲਕ ਦੇਣ ਵਾਲੇ ਨੂੰ ਪਤਾ ਠੀਕ ਹੈ ਕੋਈ ਨਸੀਰ ਜਿਸ ਵੇਲੇ ਲੈਣਗੇ ਆ ਝੋਟੀ ਤਾਂ ਕੀ ਮੁੱਲ ਮੰਗਦੇ ਤੁਹਾਡੇ ਕੋਲ ਭਾਈ ਜਿਸਾਂ 3,70,000 ਰੁਪਇਆ ਪਹਿਲਾਂ ਮੁੱਲ ਨਾ ਮੇਰੇ ਨਾਲ ਕੀਤਾ ਝੋਟੀ ਠੀਕ ਹੈ ਝੋਟੀ ਫਿਰ 66 ਬੰਦੇ ਵਿੱਚ ਪਾਏ ਕੋਈ ਨਾ ਝੋਟੀ ਬਾਅਦ ਚ ਲਈ ਆ ਲੇਟ ਕੇ ਜਾ ਕੇ ਫਿਰ ਤਰੋੜ ਤਰਾੜ ਕੇ ਲਈ ਹੈ ਠੀਕ ਹੈ ਐਵੇਂ ਬੰਦਾ ਕਿਉਂ ਗਲਤ ਬਿਆਨੀ ਕਰੇ ਇਸ ਝੋਟੀ ਦੇ ਵਿੱਚ ਕੋਈ ਵੀ ਬੰਦਾ ਮੇਰੇ ਕੋਲ ਬਹਿ ਤੇ ਲੈਣਾ ਚਾਹੇ 10,000 ਨਫਾ ਲੈਣਾ ਉਹਦੇ ਜੀ 100 ਘੱਟ ਨਹੀਂ ਲੈਣ ਲਿਆ ਵੈਰੀ ਗੁੱਡ ਜੀ 10,000 ਦੀ ਕੋ ਰੁਪਈਆ ਉੱਤੇ ਨਹੀਂ ਲੈਣ ਲਿਆ ਇਹ ਦੋਵਾਂ ਝੋਟੀਆਂ ਚ ਦੋਵਾਂ ਦੇ 10-10,000 ਨਫਾ ਕੋਈ ਵੀ ਭਰਾ ਜਿਹੜਾ ਜਿਹੜਾ ਦੋਏ ਜਿਹੜੀ ਮਰਜ਼ੀ ਲੈ ਲੇ ਲੈ ਲੈ 10,000 ਰੁਪਈਆ ਜਿਹੜਾ ਰੋਜ਼ੀ ਬਣਦੀ ਹੈ ਨਾ ਬਿਲਕੁਲ ਉਹ ਦੇ ਸਕਦੇ ਝੋਟੀ ਦੇ ਸਕਦੇ ਜਾ ਦੂਸਰੀ ਗੱਲ ਇਹ ਹੈ ਕਿ ਰੇਟ ਚਲੋ ਮੰਗਣੇ ਵਾਲੇ ਜਿੰਨੇ ਮਰਜ਼ੀ ਫਾਈਨਲ ਜੇ ਇਹਦੇ ਪੈਸੇ 3,05,000 ਰੁਪਇਆ ਲੈਣੇ ਵੈਰੀ ਗੁੱਡ ਜੀ 3,05,000 ਰੁਪਇਆ ਓਏ ਮੁੱਲ ਤਾਂ ਲਾ ਸੜੇ ਨੇ ਚਲੋ ਭਰਾ ਹੁੰਦੇ ਨੇ ਵਿਚਾਰਦੇ ਨੇ ਚੋਖੇ ਸੌਦੇਬਾਜ਼ੀ ਨਹੀਂ ਕਰਦੇ ਗੱਲ ਛੋਟੀ ਉਹਨੂੰ ਦੱਸ ਛੜੀ ਹੈ ਕਿ 10,000 ਦੀ ਕੋਈ 100 ਵੀ ਨਹੀਂ ਛੱਡਣਾ ਉਹਦੇ ਜੇ ਗਲਤ ਬਿਆਨੀ ਨਹੀਂ ਹੋਣ ਲਿਆ ਅਕਲ ਹਾਲ ਦਾ ਲੈਣਾ ਤੇ ਲੈਣਾ ਵੀ ਜ਼ਰੂਰ ਹੈ ਹੱਕ ਬਣਦਾ ਹੱਕ ਬਣਦਾ ਦੇਖੋ ਪੇਟ ਵਾਸਤੇ ਕਰਨਾ ਬਿਲਕੁਲ ਰੋਜ਼ੀ ਲੈਣੀ ਹੈ ਪਰ ਜੇ ਜਿਸ ਭਰਾ ਨੂੰ ਪਸੰਦ ਆਵੇ ਨਾ 3,00,000 ਤੇ 5,000 ਰੁਪਏ ਦੀ ਝੋਟੀ ਨੰਬਰ ਜਿਹੜੀ ਇੱਕ ਝੋਟੀ ਦੇ ਸੜਨੀ ਹੈ ਲਓ ਜੇ ਕਿ ਆਪਾਂ ਸਾਹਿਬ ਨੰਬਰ ਜਿਹੜੀ ਹੈ ਨਾ 2 ਮਾਸ਼ਾਅੱਲਾ 2 ਝੋਟੀਆਂ ਨੇ ਤੇ ਦੋਵੇਂ ਜਿਹੜਾ ਨਾ ਵੱਧ ਨੇ ਭਾਈ ਜਾਨ ਲੈਣੇ ਦੇਣੇ ਨਸੀਬ ਨੇ ਇਹ ਭਰਾਵਾਂ ਨੇ ਵੇਖ ਲੈਣਾ ਕਿ ਵੀਡੀਓ ਦੇ ਵਿੱਚ ਵਿਨਰ ਨੰਬਰ 1 ਤੇ ਜਾਂ ਨੰਬਰ 2 ਆ ਬਿਲਕੁਲ ਭਾਈ ਨਿਸ਼ਾਨ ਇਹ ਭਰਾ ਸਾਡੇ ਤੋਂ ਬਿਹਤਰ ਜਾਣਦੇ ਨੇ ਅੱਲਾ ਪਾਕ ਉਹਨਾਂ ਨੂੰ ਹੀ ਚੋਖਾ ਰਿਜ਼ਕ ਵੀ ਦੇ ਬਰਕਤ ਦੇ ਮਾਲ ਦੇ ਵਿੱਚ ਬਰਕਤ ਦੇਵੇ ਜੀ ਲੋ ਜੀ ਅੱਗੇ ਆ ਕੇ ਨੰਬਰ ਜਿਹੜੀ ਹੈ ਨਾ ਭਾਈ ਨਸੀਰ 2 ਤੇ ਕਾਲਾ ਬ੍ਰਾਂਡ ਜਿਹੜਾ ਕਾਲਾ ਬ੍ਰਾਂਡ ਠੀਕ ਹੈ ਜਾ ਪੂਛੇ ਦੇ ਵਿੱਚ ਵਾਲ ਹੈ ਨੇ ਚਿੱਟੇ ਬਿਲਕੁਲ ਬਾਕੀ ਸਾਰੀ ਨਸ਼ ਕਾਲੀ ਜਾ ਕਿੰਨੇ ਕੁ ਦਿਨ ਹੋ ਗਏ ਝੋਟੀ ਨੂੰ ਸੋਏ ਇਹਨੂੰ ਦਿਹਾੜੇ 9-10 ਹੋਏ ਜੇ ਸੋਏ ਆ ਇਹ ਜੇ ਮੈਲਾ ਸੱਟਣਾ ਮੈਲਾ ਸੱਟਣਾ ਮੈਲਾ ਦਵਾ ਝੋਟੀਆਂ ਹੀ ਸੱਟਣਾ ਠੀਕ ਹੈ ਬਿਲਕੁਲ ਤੀਸਰਾ ਆਈਏ ਬਾਕੀ ਹੈ ਬਾਕੀ ਬੱਚੇ ਦੇ ਮਗਰ ਕੱਟਿਆ ਨਾ ਇਹਦੇ ਮਗਰ ਵੀ ਕੱਟਿਆ ਭਾਈ ਠੀਕ ਹੈ ਦੂਸਰਾ ਦੂਸਰਾ
ਧੁੰਨੀ ਕੋਲੀ ਵੇਲ ਹਾਈਟ ਬਿਲਕੁਲ ਫਿਰ ਚਿਰਾਕੀ ਜਿਹੜੀ ਹੈ ਨਾ ਚਿਰਾਕੀ ਬੜੀ ਹੈ ਉਹ ਭਰਾਵਾਂ ਦੇ ਸਾਹਮਣੇ ਭਾਈ ਜਾਨ ਇਹ ਝੋਟੀ ਜਿਹਦੀ ਇਹਨੂੰ ਦਿਹਾੜੀ ਤੇ ਕੁੱਲਾ ਛੱਡ ਜਾਈਏ ਨਾ ਤੇ ਆਪਣਾ ਗੁਜ਼ਾਰਾ ਠੀਕ ਠਾਕ ਕਰ ਲੈਂਦੀ ਹੈ ਠੀਕ ਹੈ ਜਾ ਰਸੇ ਦਾ ਨਿਸ਼ਾਨ ਨਹੀਂ ਹੈ ਨਿਸ਼ਾਨ ਨਹੀਂ ਹੈ ਅੱਖਾਂ ਤੋਂ ਦੋ ਝੋਟੀਆਂ ਨੂੰ ਦੱਸੇ ਦਾ ਕੋਈ ਨਿਸ਼ਾਨ ਨਹੀਂ ਹੋਣ ਲਿਆ ਸਾਡੀ ਤਾਂ ਮਜਬੂਰੀ ਹੁੰਦੀ ਆ ਪਾਣਾ ਜੀ ਬਿਲਕੁਲ ਸਾਡੇ ਕੋਲ ਓਡੇ ਵਸਾਇਲ ਨਹੀਂ ਹੈ ਵਾਲਾ ਕੁੱਲਾ ਡੁੱਲਾ ਪਿਆ ਰੱਖੇ ਜਾਨਵਰ ਬੰਦਾ ਠੀਕ ਹੈ ਜਾ ਫਿਰ ਜਿੱਡੀ ਆਪ ਹੈ ਨਾ ਜਾ ਉੱਡੇ ਲਿਬਾਸ ਲਿਬਾਸ ਹੈ ਅੱਡੀ ਜਿਹੜੀ ਆ ਧੁੰਨੀ ਕੋਲੀ ਥਾਣੇ ਨੇ ਜਿਹੜੇ ਮੁੱਠ ਭਰ ਜੀ ਬਿਲਕੁਲ ਜਾ ਇਹਦਾ ਪਹਿਲਣ ਵੀ ਆ ਕੀ ਇਹ ਤਾਂ ਪੱਚਦਾ ਹੈ ਠੀਕ ਹੈ ਕਿਉਂਕਿ ਜਵਾਨੀ ਵਾਲੀਆਂ ਜਿਹੜੀਆਂ ਕੰਨੀਆਂ ਨੇ ਹੁਣ ਪੂਰੀਆਂ ਕੀਤੀਆਂ ਸੀ ਕੰਨੀਆਂ ਦੇ ਦੰਦ ਇਹ ਪੂਰੇ ਕੀਤੇ ਸੋਹਣੀ ਮਸੇ ਸਾਹਮਣੇ ਪਤਾ ਪਿਆ ਲੱਗਦਾ ਕੱਚੇ ਦੰਦ ਪੂਰੇ ਹੋਏ ਨੇ ਠੀਕ ਹੈ ਫਿਰ ਲਿਬਾਸ ਜਿਹੜਾ ਹੈ ਨਾ ਬਿਲਕੁਲ ਲਾਲ ਪਾ ਵਹਾਂਦਾ ਧੁੰਨੀ ਤੋਂ ਲੈ ਕੇ गाड़ी चो ले झोटी की गाड़ी भी है गाड़ी भी है ਕਿੰਨਾ ਕੁ ਦੁੱਧ ਆ ਥੜੇ ਜਿਹੜਾ ਟੋਟੀ ਦੁੱਧ ਆ ਸਾਰਾ ਸਾਰਾ ਭਾਈ ਜਾਨ ਇਹਦੇ ਕੋਲ 14 ਕਿਲੋ 14 ਕਿਲੋ ਜਾ ਸਾਰਾ ਦੁੱਧ ਆ ਜਿਹੜਾ ਠੀਕ ਹੋ ਗਿਆ ਹਾਂ ਤੇ ਬਾਕੀ ਮਜ਼ੀਦ ਆ ਕੋਈ ਦੋ ਦਿਹਾੜਿਆਂ ਨੂੰ ਚੋਂ ਸਾਨੂੰ ਨਹੀਂ ਪਤਾ 16 ਕਰਨਾ 15 ਕਰਨਾ ਜੋ ਮੌਜੂਦਾ ਅਸੀਂ ਦੱਸਣਾ ਉਹ ਹੀ ਦੱਸਣਾ ਹਾਂ ਬਾਕੀ ਚੀਜ਼ ਭਰਾਵਾਂ ਸਾਹਮਣੇ ਆ ਜਾਣੀ ਆ ਉਹਨਾਂ ਨੂੰ ਸਮਝ ਆ ਜਾਏਗੀ ਤੇ 16 ਇਹਨੇ ਕਰਨਾ ਹੈ ਜਾਂ ਨਹੀਂ ਕਰਨਾ ਠੀਕ ਹੈ ਲੱਤਾਂ ਬਿਲਕੁਲ ਬਰੀਕ ਨੇ ਬਰੀਕ ਖੁਰ ਜਿਹੜੇ ਨੇ ਗੋਲ ਗੋਲ मजदा खड़े हालांकि मुड़ा भी आर भी ला सकते नहीं दिले नु लगी दो ही झोटिया दिले नु लगी दो ही पाईया ने लालच नहीं की चलो हांड की जी चंगी लगी चंगी लगी पाईया गल तो यह भी दसी है 10,000 नफे दे लैनी होवे ना ठीक है 10,000 नफे दे हुण जिहड़ा बंदा राबता करेगा अज कर ले कल कर ले मतलब इस वीडियो ठीक है उस तो बाद अगर झोटियां जे मतलब गल हुंदी है दाणा पाणी जे अगर रही अगू तो मुल हुंदे होर होर वक्ती मुल इहदे दस रहे आ पे चलो साडा इहदे ते खर्चा नहीं होएगा अज दा मुल अज दा मुल झोटी दे साइड नहीं है 3,30,000 नंबर एक को दुध दस 12 किलो लेकिन 11 किलो नंबर अपना बोलो जो स्क्रीन लाने 0316-86-336 लाइक भी कर दो शेयर भी कर दो इस वीडियो इजाजत इंशाल्लाह अगली वीडियो हाजिर होवांगे नारा मारना जी पाकिस्तान जिंदाबाद।